ਦਾ ਜਿਹੜਾ ਪ੍ਰੇਮ ਹੈ, ਜਿਵੇਂ ਭਾਈ ਸਾਹਿਬ ਨੇ ਗੱਲ ਕੀਤੀ ਵੀ ਲੀਡਰ ਦਾ ਗਵਾਜ ਨਿਕਲਦੇ ਨੇ, ਹੁਣ ਦੇਖੋ ਜਿੰਨੀ ਜਿੰਨਾ ਪ੍ਰੇਮ ਤੁਸੀਂ ਦਿੱਤਾ ਹੈ ਜਾਂ ਜਿੰਨਾ ਪ੍ਰੇਮ ਸੰਗਤਾਂ ਦੇ ਰਹੀਆਂ, ਜੇ ਉਸ ਤੋਂ ਬਾਅਦ ਵੀ ਅਸੀਂ ਦਗਾ ਕਰੀਏ ਤਾਂ ਕਸੂਰ ਕੇਵਲ ਸਾਡੇ 'ਚ ਹੈ, ਤੁਹਾਡੇ 'ਚ ਕੋਈ ਕਸੂਰ ਨਹੀਂ। ਸੋ ਅੱਜ ਮੈਂ ਜਿਹੜੀ ਗੱਲ ਦੀ ਸ਼ੁਰੂਆਤ ਕਰਨੀ ਹੈ, ਜਿਹੜਾ ਮਸਲਾ ਮੀਡੀਆ 'ਤੇ ਤੁਸੀਂ ਭਖਿਆ ਸੁਣ ਲਿਆ ਹੋਣਾ ਵੀ ਅੰਮ੍ਰਿਤਪਾਲ ਸਿੰਘ ਨੇ ਜੀ ਕਿਸੇ ਦੇ ਪੈਗੰਬਰ ਦੇ ਖਿਲਾਫ਼ ਕੁਛ ਬੋਲਿਆ। ਦੇਖੋ ਮੈਂ ਤਾਂ ਜਵਾਬ ਦਿੱਤੇ ਨੇ, ਜੇ ਕੋਈ ਸਾਡੇ ਗੁਰੂ 'ਤੇ ਟਿੱਪਣੀ ਕਰੂਗਾ ਤਾਂ ਅਸੀਂ ਫਿਰ ਸੱਚ ਬੋਲਾਂਗੇ। ਸੱਚ ਕੌੜਾ ਹੁੰਦਾ, ਸੱਚ ਤੱਤਾ ਵੀ ਹੁੰਦਾ, ਕੌੜਾ ਵੀ ਹੁੰਦਾ, ਅਤੇ ਕਈਆਂ ਨੂੰ ਸੱਚ ਪਚਦਾ ਨਹੀਂ। ਸਵਾਲ ਕੀਤਾ ਕਿਸੇ ਨੇ ਵੀ ਸਾਡਾ ਪੈਗੰਬਰ ਤਿੰਨਾਂ ਦਿਨਾਂ ਬਾਅਦ ਮਰ ਕੇ ਜਿਉਂਦਾ ਹੋ ਗਿਆ, ਤੁਹਾਡਾ ਕਿਹੜਾ ਗੁਰੂ ਜਿਉਂਦਾ ਹੋਇਆ ਮਰ ਕੇ? ਉਹਨਾਂ ਨੂੰ ਸਿੱਖੀ ਦੀ ਥੋੜ੍ਹੀ ਬਹੁਤੀ ਵੀ ਜਾਣਕਾਰੀ ਹੁੰਦੀ ਵੀ ਗੁਰੂ ਅਕਾਲ ਰੂਪ ਹੈ, ਗੁਰੂ ਜਨਮ ਮਰਨ ਦੇ ਗੇੜ ਤੋਂ ਬਾਹਰ ਹੈ। ਕਦੀ ਸੁਣਿਆ ਗੁਰੂ ਦਾ ਜਨਮ ਦਿਹਾੜਾ? ਗੁਰੂ ਦਾ ਪ੍ਰਕਾਸ਼ ਦਿਹਾੜਾ ਹੁੰਦਾ। ਪ੍ਰਕਾਸ਼ ਕਿਹਦਾ ਹੁੰਦਾ? ਜਿਹੜਾ ਪਹਿਲਾਂ ਹੀ ਸੰਸਾਰ 'ਤੇ ਮੌਜੂਦ ਹੋਵੇ, ਕੇਵਲ ਪ੍ਰਗਟ ਹੋ ਜਾਵੇ। ਖਾਲਸਾ ਵੀ ਪ੍ਰਗਟ ਹੋਇਆ। ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕੀ ਵਰਤਿਆ ਜਾਂਦਾ ਹੈ? ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰਚੇਲਾ। ਸੋ ਗੁਰੂ ਦਾ ਜਨਮ ਨਹੀਂ ਹੁੰਦਾ, ਜਿਹਦਾ ਜਨਮ ਨਹੀਂ ਹੁੰਦਾ ਉਹਨੂੰ ਮਾਰ ਕੌਣ ਸਕਦਾ? ਸੋ ਜਿਹੜਾ ਗੁਰੂ ਪ੍ਰਗਟ ਹੋਇਆ ਹੈ, ਅਤੇ ਜੇ ਕੋਈ ਅੱਜ ਪੁੱਛਦਾ ਹੈ ਤਾਂ ਉਹਨਾਂ ਨੂੰ ਮੈਂ ਜਵਾਬ ਦਿੰਦਾ ਹੈ ਵੀ ਤੁਸੀਂ ਆਪਣਾ ਪੈਗੰਬਰ ਦਿਖਾਓ ਕਿੱਥੇ ਹੈ। ਸਾਡਾ ਗੁਰੂ ਅੱਜ ਵੀ ਸਾਡੇ 'ਚ ਬਿਰਾਜਮਾਨ ਹੈ, ਇਹ ਤਖ਼ਤ 'ਤੇ ਬੈਠਾ ਹੈ। ਸਾਡਾ ਗੁਰੂ ਅੱਜ ਵੀ ਮਾਲਕ ਹੈ, ਦੋ ਜਹਾਨ ਦਾ ਵਾਲੀ ਹੈ। ਸੋ ਇਸ ਕਰਕੇ ਜੇ ਸਿੱਖਾਂ ਨੂੰ ਕੋਈ ਇਹੋ ਜਿਹੇ ਸਵਾਲ ਪੁੱਛਣ ਦੀ ਯੁਰਤ ਰੱਖਦੇ ਜੋ, ਅਤੇ ਫਿਰ ਸਾਡੇ ਸਵਾਲ ਜਿਹੜਾ ਜਵਾਬ ਅਸੀਂ ਦੇਣੇ ਆ ਉਹ ਸੁਣਨ ਦਾ ਮਾਦਾ ਵੀ ਰੱਖਿਆ ਕਰੋ, ਕਿਉਂਕਿ ਜਦੋਂ ਅਸੀਂ ਜਵਾਬ ਦਿੰਦੇ ਹਾਂ ਫਿਰ ਤੁਸੀਂ ਪਰਚੇ ਕਰਾਉਣ ਤੁਰ ਪੈਂਦੇ ਜੋ। ਅਤੇ ਪਰਚਿਆਂ ਦੇ ਮੁਤਲਕ ਮੈਂ ਇੱਕ ਗੱਲ ਕਹਿ ਦਿਆਂ, ਅਸੀਂ ਨਾ ਤਾਂ ਪਰਚਿਆਂ ਤੋਂ ਡਰਦੇ ਹਾਂ ਅਤੇ ਨਾ ਹਕੂਮਤਾਂ ਤੋਂ ਡਰਦੇ ਹਾਂ। ਜੇ ਸੱਚ ਬੋਲਣ ਲਈ ਪਰਚੇ ਹੁੰਦੇ ਆ ਤਾਂ ਉਹ ਵੀ ਹੱਸ ਕੇ ਜਰਾਂਗੇ, ਜੇ ਸੱਚ ਬੋਲਣ ਲਈ ਬੰਦ ਕੱਟਿਆ ਜਾਂਦਾ ਉਹ ਵੀ ਕਟਾਵਾਂਗੇ। ਸੱਚ ਬੋਲਣ ਲਈ ਜੇ ਫਾਹੇ ਟੰਗਣਾ ਤਾਂ ਉਹ ਵੀ ਟੰਗ ਦਿਓ। ਇਹ ਕੋਈ ਪਹਿਲੀ ਵਾਰ ਸਿੱਖਾਂ ਨਾਲ ਨਹੀਂ ਹੋ ਰਿਹਾ, ਸਮੇਂ ਦੀ ਹਕੂਮਤ ਨੇ ਸੱਚ ਬੋਲਣ ਵਾਲੇ ਲੋਕਾਂ ਨੇ ਕੁਛ ਕੀਤਾ। ਸੋ ਮੇਰੀ ਉਹਨਾਂ ਧਿਰਾਂ ਨੂੰ ਬੇਨਤੀ ਆ ਜਿਹੜੇ ਸਹਿਰਦ ਬੰਦੇ ਨੇ ਕੁਝ ਇਸਾਈਆਂ ਦੇ, ਵੀ ਆਪਣੇ ਬੰਦਿਆਂ ਨੂੰ ਨੱਥ ਪਾਓ। ਜੇ ਤੁਸੀਂ ਨੱਥ ਨਹੀਂ ਪਾਉਂਦੇ, ਜੇ ਉਹ ਤੁਹਾਡੀ ਨਹੀਂ ਸੁਣਦੇ, ਫਿਰ ਸਾਨੂੰ ਦੱਸ ਦਿਓ, ਅਸੀਂ ਪਾ ਲਵਾਂਗੇ। ਪਰ ਇਹ ਗੱਲਾਂ ਵਾਰ ਵਾਰ ਨਾ ਕਹੋ ਵੀ ਜੇ ਤੁਸੀਂ ਸਾਡੇ ਗੁਰੂਆਂ ਨੂੰ ਸ਼ੈਤਾਨ ਆਖਣਾ, ਗੁਰੂਆਂ ਦੀ ਬਾਣੀ ਨੂੰ ਸ਼ੈਤਾਨ ਦੀ ਬਾਣੀ ਆਖਣਾ, ਅਤੇ ਗੁਰੂ ਘਰ ਦੇ ਪ੍ਰਸ਼ਾਦ ਨੂੰ ਸਿੱਖਾਂ ਨੂੰ ਇਹ ਕਹਿ ਕੇ ਲੈਣ ਤੋਂ ਰੋਕਣਾ ਵੀ ਇਹ ਸ਼ੈਤਾਨ ਦਾ ਪ੍ਰਸ਼ਾਦ, ਇਹਨੂੰ ਭੋਗ ਲੱਗਾ, ਤੁਸੀਂ ਇਹ ਨਹੀਂ ਛਕਣਾ, ਲੰਗਰ ਨਹੀਂ ਛਕਣਾ, ਅਤੇ ਫਿਰ ਜਿਹੜੇ ਸਾਡੇ ਜਵਾਬ ਨੇ ਫਿਰ ਅਸੀਂ ਪਰਤਾਂ ਖੋਲ੍ਹਾਂਗੇ, ਤੁਹਾਨੂੰ ਚੰਗੀਆਂ ਨਹੀਂ ਲਖਲਾਰਾ ਪਾਉਣਾ। ਪਰ ਸਾਡੀ ਮਜਬੂਰੀ ਬਣ ਜਾਂਦੀ ਹੈ, ਗੁਰੂ ਦਾ ਨਿਰਾਦਰ ਅਸੀਂ ਸੁਣ ਕੇ ਜਰ ਨਹੀਂ ਸਕਦੇ। ਕੋਈ ਜਰ ਜਾਂਦਾ ਹੋਵੇ ਉਹਦੀ ਮੁਸ਼ਕਲ ਹੈ, ਸਾਡੇ ਕੋਲ ਇਹ ਔਖਾ ਹੈ। ਨੌਜਵਾਨਾਂ ਨੂੰ ਮੈਂ ਅਪੀਲ ਕਰਨੀ ਹੈ ਵੀ ਨੌਜਵਾਨੋ, ਕੌਮ ਦੇ ਉੱਤੇ ਬਹੁਤ ਭਾਰੀ ਵਿਪਤਾ ਪਈ ਹੈ ਅਤੇ ਪੈਣ ਵਾਲੀ ਹੈ। ਸਮੇਂ ਦੇ ਨਾਲ ਇਹ ਵਿਪਤਾ ਹੋਰ ਗੰਭੀਰ ਹੋਣੀ ਹੈ। ਸਮੇਂ ਦੇ ਨਾਲ ਸਾਡੇ 'ਤੇ ਹਕੂਮਤ ਦਾ ਤਸ਼ੱਦਦ ਵਧਣਾ, ਸਮੇਂ ਦੇ ਨਾਲ ਸਾਡੀ ਪ੍ਰੀਖਿਆ ਜਿਹੜੀ ਹੈ, ਮਹਾਰਾਜ ਹੀ ਲੈ ਰਹੇ ਨੇ ਪ੍ਰੀਖਿਆ, ਹੋਰ ਕੋਈ ਨਹੀਂ ਲੈ ਸਕਦਾ। ਪਰ ਪ੍ਰੀਖਿਆ ਮਹਾਰਾਜ ਇਸ ਕਰਕੇ ਲੈ ਰਹੇ ਨੇ, ਗੁਰੂ ਸਾਹਿਬ ਦਾ ਬਚਨ ਸੀ, ਜਬ ਲਗ ਖਾਲਸਾ ਰਹੇ ਨਿਆਰਾ ਤਬ ਲਗ ਤੇਜ ਦਿਓ ਮੈਂ ਸਾਰਾ, ਜਬ ਹੈ ਗਏ ਵਿਪਰਨ ਕੀ ਰੀਤ ਮੈਂ ਨਾ ਕਰੂੰ ਇਨਕੀ ਪ੍ਰਤੀਤ। ਜਦੋਂ ਅਸੀਂ ਵਿਪਰ ਦੀ ਰੀਤ ਤੁਰੇ ਹਾਂ, ਸਤਿਗੁਰ ਸੱਚੇ ਪਾਤਸ਼ਾਹ ਨੇ ਪਿੱਠ ਕਰ ਲਈ ਹੈ ਸਾਡੇ ਵੱਲ, ਮੁੱਖ ਫੇਰ ਲਿਆ, ਉਦੋਂ ਤੋਂ ਖਵਾਰੀ ਚੱਲਣ ਡਏ ਹਾਂ। ਸੋ ਜਿਹੜੀ ਖਵਾਰੀ ਹੈ ਇਹ ਦੂਰ ਕਿਵੇਂ ਹੋਣੀ ਹੈ? ਪ੍ਰੀਖਿਆ 'ਚੋਂ ਲੰਘ ਕੇ। ਪ੍ਰੀਖਿਆ ਬਹੁਤ ਸਖਤ ਹੈ, ਇੱਥੇ ਸਾਨੂੰ ਤਸ਼ੱਦਦ ਵੀ ਝੱਲਣੇ ਪੈਣੇ ਨੇ, ਜੇਲ੍ਹਾਂ ਵੀ ਝੱਲਣੀਆਂ ਪੈਣੀਆਂ ਨੇ, ਸਾਡੇ ਮੁਕਾਬਲੇ ਵੀ ਬਣ ਸਕਦੇ ਨੇ, ਸਾਨੂੰ ਸਾਡਾ ਬੰਦ ਵੀ ਕੱਟਿਆ ਜਾ ਸਕਦਾ ਹੈ, ਸਾਡੇ ਨਾਲ ਬਹੁਤ ਕੁਛ ਹੋਣਾ ਹੈ। ਪਰ ਇਹ ਪ੍ਰੀਖਿਆ ਜੇ ਅਸੀਂ ਧਰਮ ਦੇ ਲੜ ਲੱਗ ਕੇ, ਗੁਰੂ ਦੇ ਲੜ ਲੱਗ ਕੇ, ਜੇ ਇਸ ਕਠਿਨ ਪ੍ਰੀਖਿਆ ਦੇ ਵਿੱਚ ਵੀ ਅਸੀਂ ਗੁਰੂ ਦੇ ਲੜ ਲੱਗੇ ਰਹੇ, ਤਾਂ ਹੀ ਖਾਲਸੇ ਦਾ ਰਾਜ ਆਉਣਾ ਹੈ, ਤਾਂ ਹੀ ਗੁਰੂ ਨੇ ਜਿਹੜੀ ਨਿਗਾਹ ਸਵੱਲੀ ਕਰਨੀ ਹੈ। ਫਿਰ ਉਹਨੇ ਗੁਰੂ ਨੇ ਜਿਹੜਾ ਉਹ ਬਚਨ ਹੈ, ਖਾਲਸਾ ਮੇਰੋ ਰੂਪ ਹੈ ਖਾਸ, ਉਹ ਜਿਹੜਾ ਪ੍ਰਤੱਖ ਸ਼ਕਤੀ ਖਾਲਸੇ ਨੂੰ ਬਖਸ਼ਣੀ ਹੈ। ਸੋ ਮੇਰੀ ਇਹ ਬੇਨਤੀ ਹੈ ਵੀ ਆਪਾਂ ਗੁਰੂ ਦਾ ਹੁਕਮ ਜਿਹੜਾ ਉਹ ਮੰਨੀਏ। ਅਸੀਂ ਮੁੜ ਕਹਿੰਦੇ ਹਾਂ, ਸਾਰੇ ਕਹੀ ਜਾਂਦੇ ਨੇ, ਸਾਰੇ ਕਹਿੰਦੇ ਵੀ ਅਸੀਂ ਮੰਨਦੇ ਹਾਂ ਗੁਰੂ ਸਾਡਾ ਪ੍ਰਗਟ ਗੁਰਾਂ ਕੀ ਦੇਹ ਹੈ। ਪਰ ਜੇ ਗੁਰੂ ਪ੍ਰਗਟ ਗੁਰਾਂ ਕੀ ਦੇਹ ਹੈ, ਤਾਂ ਨੌਜਵਾਨ ਨੂੰ ਗੁਰੂ ਦਾ ਪਹਿਰਾ ਲਾਉਣਾ ਸਿੱਖੋ। ਗੁਰੂ ਦੇ ਚਾਕਰ ਬਣਨਾ ਹੈ ਅਸੀਂ, ਗੁਰੂ ਦੇ ਦਰ ਦੇ ਕੂਕਰ ਬਣਨਾ ਹੈ। ਜਿਹੜਾ ਕੂਕਰ ਹੈ, ਜਿਹੜਾ ਕੁੱਤਾ ਹੈ, ਉਹਦੀ ਇੱਕ ਬੜੀ ਖਾਸੀਅਤ ਹੈ ਵੀ ਉਹਨੂੰ ਰੋਟੀ ਵੀ ਨਾ ਮਿਲੇ ਤਾਂ ਵੀ ਮਾਲਕ ਦਾ ਵਫ਼ਾਦਾਰ ਰਹਿੰਦਾ ਹੈ। ਉਹ ਭੁੱਖਾ ਮਰ ਜਾਵੇ, ਆਪਣੇ ਮਾਲਕ ਦਾ ਘਰ ਨਹੀਂ ਛੱਡਦਾ। ਅਤੇ ਸਾਨੂੰ ਮਾੜੀ ਜਿਹੀ ਤੰਗੀ ਆਵੇ ਥੋੜ੍ਹੀ ਜਿਹੀ, ਅਤੇ ਅਸੀਂ ਚੱਕ ਕੇ ਕਦੀ ਕਿਸੇ ਪਾਸਟਰ ਵੱਲ, ਕਦੀ ਕਿਸੇ ਦੇਹਧਾਰੀ ਡੇਰੇਦਾਰ ਵੱਲ, ਕਦੀ ਕਿਸੇ ਪਖੰਡੀ ਸਾਧ ਵੱਲ ਤੁਰ ਪੈਂਦੇ ਹਾਂ, ਕਦੀ ਕਿਸੇ ਨੂੰ ਮੱਥਾ ਟੇਕਣ ਤੁਰ ਪੈਂਦੇ, ਕਦੀ ਕਿਸੇ ਨੂੰ ਤੁਰ ਪੈਂਦੇ ਹਾਂ। ਸੋ ਅਸੀਂ ਆਪਣੀ ਬਿਰਤੀ ਉਸ ਕੂਕਰ ਵਰਗੀ ਬਣਾਉਣੀ ਹੈ, ਜਿਹਨੂੰ ਰੋਟੀ ਨਾ ਮਿਲੇ, ਜਿਹੜਾ ਭੁੱਖਾ ਮਰ ਜਾਵੇ, ਪਰ ਕਦੀ ਉਹਦੇ ਮਨ ਦੇ ਵਿੱਚ ਖਿਆਲ ਨਾ ਆਵੇ ਰੰਜ ਮਾਤਰ ਵੀ, ਵੀ ਮੈਂ ਆਪਣੇ ਗੁਰੂ ਨੂੰ ਪੇਠ ਵਿਖਾ ਕੇ ਕਿਸੇ ਹੋਰ ਜਾਵਾਂ। ਸੋ ਗੁਰੂ ਦਾ ਹੁਕਮ ਕੀ ਹੈ? ਗੁਰੂ ਦਾ ਹੁਕਮ ਇਹ ਹੈ
ਵੀ ਖੰਡੇਦਾਰ ਜਿਹੜਾ ਅੰਮ੍ਰਿਤ ਹੈ, ਖੰਡੇ ਬਾਟੇ ਦਾ ਅੰਮ੍ਰਿਤ ਹੈ, ਉਹ ਛੱਕ ਕੇ ਤਿਆਰ ਬਰ ਤਿਆਰ ਹੋਣਾ। ਦੇਖੋ ਜੇ ਕੋਈ ਪ੍ਰੀਖਿਆ ਦੇਣੀ ਹੈ, ਪ੍ਰੀਖਿਆ ਤੋਂ ਪਹਿਲਾਂ ਤਿਆਰੀ ਕਰਨੀ ਪੈਂਦੀ ਕਿ ਨਹੀਂ ਕਰਨੀ ਪੈਂਦੀ? ਜੇ ਕਰਨੀ ਪੈਂਦੀ ਹੈ ਤਾਂ ਫਿਰ ਅਸੀਂ ਕਿਹੜੇ ਇੰਤਜ਼ਾਰ 'ਚ ਬੈਠੇ ਹਾਂ? ਜੇ ਗੁਰੂ ਦਾ ਹੁਕਮ ਹੈ ਵੀ ਖੰਡੇਦਾਰ ਅੰਮ੍ਰਿਤ ਛੱਕ ਕੇ ਤਿਆਰ ਬਰ ਤਿਆਰ ਹੋ ਕੇ, ਸ਼ਸਤਰਧਾਰੀ ਹੋ ਕੇ, ਬਾਣੀ ਬਾਣੇ ਦੇ ਧਾਰਨੀ ਬਣ ਕੇ ਤਿਆਰ ਬਰ ਤਿਆਰ ਰਹਿਣਾ, ਕੋਈ ਐਸਾ ਸਮਾਂ ਆਵੇ, ਕਿਉਂਕਿ ਅੰਮ੍ਰਿਤ ਨੇ ਮੌਤ ਦਾ ਭੈ ਤੇ ਅੰਦਰੋਂ ਕੱਢ ਦੇਣਾ। ਅੰਮ੍ਰਿਤ ਦਾ ਅਰਥ ਹੀ ਅੰਮ੍ਰਿਤ ਹੈ, ਜਿਹੜਾ ਮ੍ਰਿਤ ਹੈ ਮੁਰਦਾ ਹੈ, ਤੇ ਅੰਮ੍ਰਿਤ ਦਾ ਅਰਥ ਬਣ ਜਾਂਦਾ ਹੈ ਵੀ ਮੌਤ ਦੇ ਭੈ ਤੋਂ ਕੋਈ ਮੁਕਤ ਹੋ ਗਿਆ। ਸੋ ਜਦੋਂ ਮੌਤ ਦਾ ਭੈ ਤੋਂ ਮੁਕਤ ਹੋ ਗਿਆ, ਇਹ ਨਹੀਂ ਕਹੀ ਕਹਿੰਦੇ ਤੁਸੀਂ ਨੌਜਵਾਨ ਮਰਾ ਦੇਣੇ ਜੀ, ਮੈਂ ਕੋਈ ਹੱਥ 'ਚ ਦਾਤਰ ਫੜਿਆ ਮੈਂ ਢਾਉਣਾ ਰਹਿੰਦਾ ਫਿਰਦਾ। ਮੈਂ ਸਿੱਧੀ ਗੱਲ ਕਹੀ ਹੈ, ਪਹਿਲਾਂ ਵੀ ਕਹਿੰਦਾ ਹੁਣ ਵੀ ਕਹਿੰਦਾ, ਬਾਣੀ ਦਾ ਬਚਨ ਹੈ, ਪਹਿਲਾਂ ਮਰਨ ਕਬੂਲ, ਜੀਵਨ ਕੀ ਛਡਾਸ, ਹੋ ਸਭਨਾ ਕੀ ਰੇਣੂਕਾ ਤੋਂ ਆਓ ਹਮਾਰੇ ਪਾਸ। ਇਹ ਦੱਸੋ ਕਿਹਨੇ ਕਿਹਾ ਮੌਤ ਦੇ ਭੈ ਤੋਂ ਮੁਕਤੋ? ਮੈਂ ਤਾਂ ਨਹੀਂ ਕਿਹਾ, ਗੁਰੂ ਦਾ ਹੁਕਮ ਹੈ। ਗੁਰੂ ਸਾਹਿਬ ਨੇ ਕਿਹਾ ਜੋ ਤੋ ਪ੍ਰੇਮ ਖੇਲਣ ਕਾ ਚਾਹੋ, ਸਿਰ ਧਰ ਤਲੀ ਗਲੀ ਮੇਰੀ ਆਓ। ਸੋ ਜੇ ਗੁਰੂ ਦਾ ਹੁਕਮ ਹੈ ਵੀ ਮੌਤ ਦੇ ਭੈ ਤੋਂ ਮੁਕਤ ਹੋਣਾ, ਅਤੇ ਜੇ ਕੋਈ ਸੰਘਰਸ਼ ਲੜਨ ਵਾਲਾ ਮਨੁੱਖ ਹੈ, ਜਿਸ ਕਿਸੇ ਨੇ ਵੀ ਸੰਘਰਸ਼ ਲੜਨਾ ਹੈ, ਜੇ ਉਹਦੇ ਅੰਦਰ ਕਿਸੇ ਕਿਸਮ ਦਾ ਭੈ, ਉਹ ਕਿਵੇਂ ਸੰਘਰਸ਼ ਲੜੂਗਾ? ਤੁਹਾਨੂੰ ਜੀਵਨ ਦੇ ਵਿੱਚ ਸਾਨੂੰ ਭੈ ਤੋਂ ਮੁਕਤ ਹੋਣਾ ਸਭ ਤੋਂ ਜ਼ਰੂਰੀ ਹੈ। ਜੇ ਭੈ ਤੋਂ ਮੁਕਤ ਹੋਏ, ਕੱਲ੍ਹ ਨੂੰ ਕੌਮ ਦੇ ਲਈ ਸਿਰ ਵਾਰਨਾ ਪਿਆ ਤਾਂ ਹੀ ਵਾਰ ਸਕਾਂਗੇ। ਅਤੇ ਜੇ ਮਨ 'ਚ ਕੋਈ ਭੈ ਹੋਇਆ, ਜੇ ਮਨ 'ਚ ਕੋਈ ਸ਼ੰਕਾ ਹੋਇਆ, ਜੇ ਮਨ 'ਚ ਗੁਰੂ ਦਾ ਹੁਕਮ ਨਾ ਮੰਨਣ ਦਾ ਕੋਈ ਸ਼ੰਕਾ ਹੋਇਆ, ਤਾਂ ਫਿਰ ਤੁਸੀਂ ਦੇਖਿਓ ਵੀ ਅਸੀਂ ਮੌਕੇ ਦੇ ਉੱਤੇ ਡੋਲ ਜਾਣਾ। ਗੁਰੂ ਸਾਹਿਬ ਅੱਗੇ ਅਰਦਾਸ ਇਹ ਹੋਣੀ ਚਾਹੀਦੀ ਹੈ ਵੀ ਡੋਲਣ 'ਤੇ ਰੱਖੋ ਪ੍ਰਭੂ ਨਾਨਕ ਦੇ ਕਰ ਹੱਥ, ਪਰ ਡੋਲਣ 'ਤੇ ਸਤਿਗੁਰ ਸੱਚੇ ਪਾਤਸ਼ਾਹ ਨੇ ਉਹਨੂੰ ਰੱਖਣਾ ਹੈ ਜਿਹੜਾ ਉਹਦੇ ਹੁਕਮ 'ਚ ਚੱਲਦਾ ਹੈ। ਹੁਕਮ ਤੋਂ ਬਾਹਰ ਹੀ ਜਿਹੜਾ ਉਹਦੇ ਤੋਂ ਹੁੰਦਾ ਹੈ, ਉਹਦੀ ਤਬਾਹੀ ਤੈਅ ਹੈ। ਸੋ ਨੌਜਵਾਨੋ, ਗੁਰੂ ਦਾ ਹੁਕਮ ਹੈ, ਕੇਸਾਂ ਦੀ ਇੰਨੀ ਮਹੱਤਤਾ ਹੈ, ਕੇਸਾਂ ਦੀ ਮਹੱਤਤਾ ਦੇ ਉੱਤੇ ਅੱਗੇ ਮੈਂ ਅੱਜ ਵੀ ਬੋਲ ਕੇ ਆਇਆ ਸੀ, ਮੈਂ ਦੁਬਾਰਾ ਸੁਣਾ ਦਿੰਦਾ ਵੀ ਜਦੋਂ ਚਮਕੌਰ ਸਾਹਿਬ ਦੀ ਜੰਗ ਤੋਂ ਬਾਅਦ ਸਾਹਿਬਜ਼ਾਦੇ ਸ਼ਹੀਦ ਹੋ ਗਏ, ਅਤੇ ਸੈਂਕੜੇ ਸਿੱਖ ਜਿਹੜੇ ਸੀ ਉਹ ਮੈਦਾਨ ਏ ਜੰਗ ਦੇ ਵਿੱਚ ਸ਼ਹੀਦੀਆਂ ਪਾ ਕੇ ਅਤੇ ਸੌਂ ਗਏ, ਉਹਨਾਂ ਦੀਆਂ ਲੋਥਾਂ ਮੈਦਾਨੇ ਜੰਗ 'ਚ ਪਈਆਂ ਸੀ, ਸਤਿਗੁਰ ਸੱਚੇ ਪਾਤਸ਼ਾਹ ਕਿਲ੍ਹੇ ਤੋਂ ਬਾਹਰ ਨਿਕਲੇ ਅਤੇ ਆਪਣਾ ਜੋੜਾ ਉੱਥੇ ਹੀ ਛੱਡ ਦਿੱਤਾ। ਭਾਈ ਦਇਆ ਸਿੰਘ, ਪਿਆਰੇ ਭਾਈ ਦਇਆ ਸਿੰਘ ਨੇ ਕਿਹਾ ਵੀ ਸਤਿਗੁਰ ਸੱਚੇ ਪਾਤਸ਼ਾਹ ਮੈਦਾਨੇ ਜੰਗ 'ਚ ਤੇਗਾਂ ਪਈਆਂ ਨੇ ਤਿੱਖੀਆਂ, ਤੇਗਾਂ ਨੂੰ ਜ਼ਹਿਰ ਦੀ ਪਾਣ ਚੜ੍ਹੀ ਹੈ, ਕੰਡਿਆਣਾ ਰਾਹ ਹੈ, ਵਿਖੜਾ ਪਿੰਡ ਹੈ, ਕਿਰਪਾ ਕਰਕੇ ਜੋੜਾ ਪਹਿਨ ਲਓ, ਪੈਰ 'ਚ ਕੁਛ ਵੱਜ ਜੂ। ਗੁਰੂ ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਕਲਗੀਧਰ ਪਾਤਸ਼ਾਹ ਵੀ ਦਇਆ ਸਿੰਘ ਜੀ, ਇਹ ਜਿਹੜੇ ਸਿੱਖ ਸੁੱਤੇ ਪਏ ਨੇ, ਜਿਹਨਾਂ ਸ਼ਹਾਦਤਾਂ ਦਿੱਤੀਆਂ ਨੇ ਧਰਮ ਦੀ ਖਾਤਰ, ਕਿਸੇ ਦੇ ਕੇਸ ਖੁੱਲ੍ਹੇ ਨੇ, ਕਿਸੇ ਦਾ ਸ਼ਸਤਰ ਪਿਆ ਹੈ, ਜੇ ਕਿਤੇ ਮੇਰਾ ਜੋੜਾ ਕਿਸੇ ਦੇ ਕੇਸਾਂ ਨੂੰ ਲੱਗ ਗਿਆ, ਕਿਸੇ ਦੇ ਸ਼ਸਤਰਾਂ ਨੂੰ ਲੱਗ ਗਿਆ, ਤਾਂ ਮੈਂ ਕਿੱਥੇ ਲੇਖਾ ਦੇਊਂਗਾ? ਸੋ ਅਕਾਲ ਪੁਰਖ ਰੂਪ ਸਤਿਗੁਰੂ ਸੱਚੇ ਪਾਤਸ਼ਾਹ ਉਹ ਕੇਸਾਂ ਦਾ ਇੰਨਾ ਸਤਿਕਾਰ ਕਰਦੇ ਨੇ, ਅਤੇ ਅਸੀਂ ਜਾ ਕੇ ਨਾਈ ਦੇ ਅੱਗੇ ਬੈਠ ਜਾਂਦੇ ਹਾਂ, ਅਤੇ ਉਹ ਆਪਣੀਆਂ ਕੈਂਚੀਆਂ ਦੇ ਮਸ਼ੀਨਾਂ ਕੇਸਾਂ 'ਤੇ ਚਲਾਉਂਦਾ ਹੈ, ਅਤੇ ਜਦੋਂ ਉਹ ਚਲਾਉਂਦਾ, ਤੁਸੀਂ ਇਹ ਸੋਚੋ ਵੀ ਉਸ ਸਤਿਗੁਰ ਸੱਚੇ ਪਾਤਸ਼ਾਹ ਜਿਹੜੇ ਆਪਣੇ ਜੋੜੇ ਲਾ ਕੇ ਅਤੇ ਨੰਗੇ ਪੈਰ ਮਾਛੀ ਵੱਡਦੇ ਜੰਗਲਾਂ ਨੂੰ ਜਾ ਤੁਰੇ ਸੀ, ਉਹਨਾਂ ਦੇ ਉੱਤੇ ਇਹ ਕੀ ਮਹਿਸੂਸ ਕਰਦੇ ਹੋਣਗੇ ਵੀ ਜਿਨ੍ਹਾਂ ਸਿੱਖਾਂ ਨੂੰ ਮੈਂ ਗੱਲ ਕਹੀ ਹੈ, ਖਾਲਸਾ ਮੇਰੋ ਰੂਪ ਹੈ ਖਾਸ, ਜਿਨ੍ਹਾਂ ਨੂੰ ਕਹੀ ਹੈ ਇਹਨ ਪੁੱਤਰਨ ਕੇ ਸੀਸ ਪਰਿਵਾਰ ਦੀ ਸੁਧ ਚਾਰ, ਚਾਰ ਮੋਏ ਤੋਂ ਕਿਆ ਪਿਆ ਜੀਵਤ ਕਈ ਹਜ਼ਾਰ, ਉਹਨਾਂ ਸਿੱਖਾਂ ਦੇ ਚਿਹਰੇ ਮੋਹਰੇ ਵੇਖ ਕੇ ਗੁਰੂ ਸਾਹਿਬ ਇਹ ਕੀ ਸੋਚਦੇ ਹੋਣਗੇ? ਪਰ ਗੁਰੂ ਨੂੰ ਕਿਸੇ ਗੱਲ ਦਾ ਘਾਟਾ ਨਹੀਂ, ਖਵਾਰੀ ਸਾਨੂੰ ਝੱਲਣੀ ਪੈਣੀ ਹੈ। ਗੁਰੂ ਲੱਖਾਂ ਖਾਲਸੇ ਪੈਦਾ ਕਰਨ ਦੇ ਸਮਰੱਥ ਹੈ, ਲੱਖਾਂ ਖਾਲਸੇ ਖਤਮ ਕਰਨ ਦੇ ਸਮਰੱਥ ਹੈ, ਪਰ ਜੇ ਅਸੀਂ ਉਹਨੂੰ ਪਿਆਰੇ ਲੱਗਦੇ ਹਾਂ ਅਤੇ ਪਿਆਰੇ ਰਹਿਤ ਕਰਕੇ ਲੱਗਦੇ ਹਾਂ, ਕੇਵਲ ਸਿੱਖ ਹੋਣ ਕਰਕੇ ਕੋਈ ਪਿਆਰੇ ਨਹੀਂ, ਸਿੱਖਾਂ ਦੇ ਘਰ ਜੰਮ ਕੇ ਪਿਆਰਾ ਨਹੀਂ ਬਣਿਆ ਜਾ ਸਕਦਾ। ਸਿੱਖਾਂ ਦੇ ਘਰ ਜੰਮਣਾ ਬੜੇ ਸੁਭਾਗ ਦੀ ਗੱਲ ਹੈ, ਸਿੱਖਾਂ ਦੇ ਘਰ ਜੰਮ ਕੇ ਗੁਰੂ ਦਾ ਪਿਆਰਾ ਤਾਂ ਬਣਿਆ ਜਾ ਸਕਦਾ ਜੇ ਗੁਰੂ ਦੇ ਹੁਕਮ 'ਚ ਚੱਲੀਏ। ਜਿੱਦਣ ਗੁਰੂ ਦੇ ਹੁਕਮ 'ਚ ਚੱਲਣਾ ਸਿੱਖ ਗਏ, ਉਸ ਤੋਂ ਬਾਅਦ ਦੁਨੀਆਂ ਦੀ ਕੋਈ ਤਾਕਤ, ਦਿੱਲੀ ਹਕੂਮਤ ਛੱਡੋ, ਸੰਸਾਰ ਦੀ ਕੋਈ ਤਾਕਤ, ਬ੍ਰਹਿਮੰਡ ਦੀਆਂ ਫੌਜਾਂ ਇਕੱਠੀਆਂ ਹੋ ਕੇ ਆ ਜਾਣ, ਸਿੱਖਾਂ ਦਾ ਖੁਰਾ ਖੋਜ ਨਹੀਂ ਮਿਟਾ ਸਕਦੀਆਂ। ਪਰ ਜੇ ਗੁਰੂ ਦੇ ਹੁਕਮਾਂ ਤੋਂ ਆਕੀ ਹੋ ਗਏ, ਗੁਰੂ ਦੇ ਹੁਕਮਾਂ ਤੋਂ ਬਾਗੀ ਹੋ ਕੇ ਤੁਰਨਾ ਸ਼ੁਰੂ ਕੀਤਾ, ਤਾਂ ਆਪ ਹੀ ਮਰ ਜਾਵਾਂਗੇ, ਕਿਸੇ ਦੇ ਮਾਰਨ ਦੀ ਲੋੜ ਨਹੀਂ। ਮਰ ਰਹੇ ਹਾਂ ਨਾ ਨਸ਼ਿਆਂ ਦੇ ਨਾਲ, ਕਿਹੜੇ ਕਿਹੜੇ ਨੌਜਵਾਨ ਨੇ ਕੰਧਾਂ ਜਿੱਡੇ ਜਿਹੜੇ ਨਿੱਕੀ ਜਿਹੀ ਨਾੜ 'ਚ ਸੂਈ ਲੱਗੀ ਹੁੰਦੀ ਹੈ, ਮਰ ਜਾਂਦੇ ਨੇ। ਕਿਉਂ ਮਰਦੇ ਹਾਂ? ਕਿਉਂਕਿ ਗੁਰੂ ਦੇ ਹੁਕਮਾਂ ਤੋਂ ਆਕੀ ਹੋਏ ਹਾਂ। ਸੋ ਇੰਨੀਆਂ ਕੁ ਬੇਨਤੀਆਂ ਮੈਂ ਕਰਨੀਆਂ ਨੂੰ ਕਹਿੰਦੇ ਨੇ, ਜਿਹਦਾ ਅੰਦਰਲਾ ਸਰੀਰ ਬਾਹਰਲੇ ਨਾਲੋਂ ਤਾਕਤਵਰ ਹੋ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਅੱਜ ਜਦੋਂ ਅਸੀਂ ਇੱਥੋਂ ਨਿਕਲੇ ਸੀ, ਦੋ ਸਮਾਗਮ ਹੈ ਰਾਤ ਦੇ, ਇਹ ਤੋਂ ਬਾਅਦ 'ਚ ਅਸੀਂ ਰਮਦਾਸ ਜਾਣਾ ਹੈ, ਪਰ ਹਾਜ਼ਰੀ ਜ਼ਰੂਰੀ ਹੈ ਸੰਗਤਾਂ ਦੇ ਵਿੱਚ, ਕਿਉਂਕਿ ਸੰਗਤਾਂ ਦਾ ਜਿਹੜਾ ਪ੍ਰੇਮ ਹੈ, ਜਿਵੇਂ ਭਾਈ ਸਾਹਿਬ ਨੇ ਗੱਲ ਕੀਤੀ ਵੀ ਲੀਡਰ ਦਗਾਬਾਜ਼ ਨਿਕਲਦੇ ਨੇ, ਹੁਣ ਦੇਖੋ ਜਿੰਨਾ ਪ੍ਰੇਮ ਤੁਸੀਂ ਦਿੱਤਾ ਹੈ ਜਾਂ ਜਿੰਨਾ ਪ੍ਰੇਮ ਸੰਗਤਾਂ ਦੇ ਰਹੀਆਂ, ਜੇ ਉਸ ਤੋਂ ਬਾਅਦ ਵੀ ਅਸੀਂ ਦਗਾ ਕਰੀਏ ਤਾਂ ਕਸੂਰ ਕੇਵਲ ਸਾਡੇ 'ਚ ਹੈ, ਤੁਹਾਡੇ 'ਚ ਕੋਈ ਕਸੂਰ ਨਹੀਂ। ਸੋ ਅੱਜ ਮੈਂ ਜਿਹੜੀ ਗੱਲ ਦੀ ਸ਼ੁਰੂਆਤ ਕਰਨੀ ਹੈ, ਜਿਹੜਾ ਮਸਲਾ ਮੀਡੀਆ 'ਤੇ ਤੁਸੀਂ ਭਖਿਆ ਸੁਣ ਲਿਆ ਹੋਣਾ ਵੀ ਅੰਮ੍ਰਿਤਪਾਲ ਸਿੰਘ ਨੇ ਜੀ
किसी के पैगंबर के खिलाफ कुछ बोलिया। देखो मैं तो जवाब दिते ने, जो कोई साढ़े गुरु से टिप्पणी करेगा तो असी फिर सच बोलेंगे। सच कौड़ा होंगे, सच तत्ता भी होंगे, कौड़ा भी होंगे, तो कई सच पचता नहीं। सवाल किया किसी ने भी साडा पैगंबर तिना दिन बाद